यही आ जी ए उपर जो मटीरियल बिल्कुल माड़ा पाया हो तीजी बार ये धसया ए पुल सवेर के इधरों सवार लेके आए और लाइया तुर के गई सवार 1.5 किलोमीटर पुल सवेर का धसया हो जे कि नुकसान हो जाए कौन जिम्मेवार है। खबर लेंदे हां माछीवाड़ा तो दरिया ते बने पुल की सैलाब तसी भारी आवाजाई बंद होण कारण राहगीर परेशान। श्रीनगर नूं दिल्ली नाल जोड़दे प्रमुख मार्ग विचकार पैंदे सतलुज दरिया ते बने पुल की सैलाब तस गई है जिस कारण भारी आवाजाई बंद कर दिती गई है। राहगीर परेशान हो रहे ने। माछीवाड़ा नेड़े वगदे सतलुज दरिया ते बनिया करीब 1 किलोमीटर तो बाद शहीद भगत सिंह की याद में पुल का उद्घाटन 2007 होया सी। उस तो बाद पुल की सैलाब पहला भी 2 बार धस चुकी है जिसकी लोक निर्माण विभाग वालों मुरम्मत करवाई गई सी। अज सवेरे पुल के विचकार जदों यह सैलाब तसनी शुरू हुई तो राहों वाले पास्यो बनाई गई पुल चक्की ते तैनात मुलाजमान वालों पुल ते वैरीगेटिंग लगा के भारी आवाजाई रोक दी जबकि केवल कारां ते छोटे वाहनों लई ही रस्ता खोलिया गया है। इस दौरान बहुत सारिया परेशानियों का सामना कर रहे लोगों नाल गलबात की हुई है और विभाग वालों किस तरह का यह काम किया गया सी आओ वेखते हाँ पूरी खबर। मेरा नाम सरजीत सिंह जी पिंड मंड दौल। अच्छा सर तुसीं अज्ज जिहड़े सतलुज दे पुल ते आए जिहड़ा पुल धसिया दे बारे की कहना चाहोगे जी। यही आ जी ए उपर जो मटीरियल बिलकुल माड़ा पाया हो तीजी बार ये धसया ए पुल ट्रैफिक कि लोग जाते हैं जी इतों अमृतसर तो लैके दिल्ली हाईवे तक इस रूट के उपर जाते जी नवा शहर कि ट्रैफिक लंघ जाती है जी रोज की ट्रैफिक का कोई गिनती का पता नहीं जी ओवरलोड चीजा भी जाए ओवरलोड चीजा टिप्पर हो जी अपने बड़े बड़े ट्राले इतने उपर लंघ दे जी जिम्मे अज पुल बंद किया परेशानी आऊगी जी लोगों को परेशानी तो यह है जी लोगों के जेडे आम काम ने बंद हो जाने लोगों जो जाते हैं की कहना चाहोगे प्रशासन सरकार की कहना चाहोगे अच्छी तो यह कहना चाहिए भी इन छेती से छेती बना देना भी लोगों की जी समस्या वह दूर हो जाए। मेरा नाम उज्जल सिंह ਕਿਹੜਾ ਪਿੰਡ ਹੈ ਤੁਹਾਡਾ ਜੀ ਮਾਛੀਵਾੜਾ ਸਾਹਿਬ ਅੱਛਾ ਜੀ ਸਰ ਕੀ ਕੰਮ ਕਰਦੇ ਹੋ ਮੈਂ ਵੀਰੇ ਕਨੈਕਟਰੀ ਕਰਨਾ ਵਾਸਤੇ ਕੀ ਕਹਿਣਾ ਚਾਹੂੰਗਾ ਜੀ ਜਿਹੜਾ ਪੁਲ ਦੱਸਿਆ ਜੀ ਇਹਦੇ ਬਾਰੇ ਇਹਦੇ ਬਾਰੇ ਇਹੀ ਆ ਵੀਰ ਜੀ ਹੁਣ ਦੇਖੋ ਤੁਸੀਂ ਸਵੇਰ ਦੇ ਇਧਰੋਂ ਸਵਾਰੀਆਂ ਦੀ ਲੈ ਕੇ ਆਏ ਉਹ ਲਾਈਆਂ ਤੁਰ ਕੇ ਗਈਆਂ ਸਵਾਰੀਆਂ 1.5 ਕਿਲੋਮੀਟਰ ਸਾਰੀ ਸਮੱਸਿਆ ਸਮੱਸਿਆ ਪੁਲ ਸਵੇਰ ਦਾ ਤਾਂ ਹੋਇਆ ਜੇ ਕਿਸੇ ਦਾ ਨੁਕਸਾਨ ਹੋ ਜੇ ਕੌਣ ਜ਼ਿੰਮੇਵਾਰ ਅਸੀਂ ਹੁਣ ਟੈਕਸ ਦਿੰਦੇ ਹਾਂ ਸਾਰਾ ਕੁਝ ਦਿੰਦੇ ਹਾਂ ਉਹਨਾਂ ਦੀ ਖੜੇ ਹਾਂ ਇੱਥੇ ਸਾਨੂੰ ਕਿਹੜਾ ਕੋਈ ਮਿਲਣਾ ਹੈ ਸਾਡਾ ਨੁਕਸਾਨ ਸਾਡਾ ਵੀ ਹੈ ਸਾਰੀ ਜਨਤਾ ਨੂੰ ਸਵਾਰੀਆਂ ਲੈ ਕੇ ਜਾਂਦੇ ਹੋ ਜੀ ਕਿਵੇਂ ਕਰਦੇ ਹੋ ਉਹਨਾਂ ਨੂੰ ਹੁਣ ਜੀ ਤੋਰਦੇ ਹੋ ਜਿਵੇਂ ਪੁਲ ਬੰਦ ਕੀਤਾ ਹੋਇਆ ਹੈਵੀ ਵਾਹਨ ਲੰਘਣੇ ਬੰਦ ਕੀਤੇ ਹੋਏ ਨੇ ਹਾਂਜੀ ਠੀਕ ਆ ਜੀ ਫਿਰ ਤੁਸੀਂ ਜਿਹੜੀ ਤੁਹਾਡੀ ਸਵਾਰੀਆਂ ਨੂੰ ਤੁਸੀਂ ਬੱਸ ਤਾਂ ਪਰਲੇ ਪਾਸੇ ਲੈ ਕੇ ਨਹੀਂ ਜਾ ਸਕਦੇ ਹਾਂਜੀ ਤੇ ਉਹਦੇ ਬਾਰੇ ਕੀ ਕਰਦੇ ਹੋ ਸਵਾਰੀਆਂ ਇੱਥੋਂ ਤੋਰ ਕੇ ਭੇਜੀਆਂ ਜੀ 1.25 ਕਿਲੋਮੀਟਰ ਤੁਰ ਕੇ ਗਈਆਂ ਸਵਾਰੀਆਂ ਸਵਾਰੀਆਂ ਪਰੇਸ਼ਾਨ ਉਹਨਾਂ ਨੂੰ ਪੈਸੇ ਮੋੜੇ ਹੁਣ ਦੱਸੋ ਕਰੀਏ ਕੀ ਅਸੀਂ ਜਾਈਏ ਕਿੱਧਰ ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜੀ ਤੁਸੀਂ ਪ੍ਰਸ਼ਾਸਨ ਨੂੰ ਇਹੀ ਆ ਵੀ ਹੁਣ ਦੇਖੋ ਇਹਦਾ ਕੋਈ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਪਹਿਲਾਂ ਹੀ ਨੁਕਸਾਨ 'ਚ ਜਾ ਰਹੀਆਂ ਨੇ ਬੱਸਾਂ ਸਾਰਾ ਕੁਝ ਨੁਕਸਾਨ ਜਾ ਰਿਹਾ ਆਧਾਰ ਕਾਰਡ ਚਲਾਏ ਹੋਏ ਨੇ ਇਹਨਾਂ ਨੇ ਸਾਡੀਆਂ ਪ੍ਰਾਈਵੇਟ ਬੱਸਾਂ 'ਚ ਤਾਂ ਸਵਾਰੀ ਹੋਣੀ ਪੈਂਦੀ ਪਹਿਲਾਂ ਹੀ ਬਹੁਤ ਸਮੱਸਿਆ ਉੱਤੋਂ ਆਹ ਮਾਰ ਪੈ ਗਈ ਸਾਨੂੰ ਪਹਿਲਾਂ ਵੀ ਕਹਿੰਦੇ ਜੀ ਪੁਲ ਦੱਸਿਆ ਕਾਫੀ ਵਾਰ ਹਾਂ ਇਹ 3-4 ਵਾਰ ਤਾਂ ਚੁੱਕਿਆ ਜੀ ਇਹੀ ਸਮੱਸਿਆ 2-2 ਮਹੀਨੇ ਅਤੇ ਅਸੀਂ ਇੱਧਰ ਖੜਦੇ ਹਾਂ ਇੱਕ ਪਤਾ ਉੱਧਰ ਖੜਦੀਆਂ ਨੇ ਨਾ ਉੱਧਰ ਗੁਜ਼ਾਰਾ ਆਉਂਦਾ ਨਾ ਸਾਡਾ ਗੁਜ਼ਾਰਾ ਆਉਂਦਾ ਬਹੁਤ ਸਮੱਸਿਆ ਆਉਂਦੀ ਹੈ ਪਬਲਿਕ ਨੂੰ ਵੀ ਸਮੱਸਿਆ ਆਉਂਦੀ ਹੈ ਇੱਥੋਂ 1.25 ਕਿਲੋਮੀਟਰ ਵਾਲਾ ਤੁਰ ਕੇ ਜਾਂਦਾ ਸਾਨੂੰ ਬੋਲਦਾ ਅਲਾ ਕਹਿੰਦਾ ਮੈਨੂੰ 50 ਰੁਪਏ ਮੋੜੋ ਤੁਸੀਂ ਜਦੇ ਆਏ ਆ ਉਹਦੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਹੋਰ ਕੋਈ ਆ ਕੇ ਕਿਸੇ ਨੇ ਤੁਹਾਨੂੰ ਪੁੱਛਿਆ ਜਾਂ ਕੋਈ ਨਹੀਂ ਆਇਆ ਸਾਡੇ ਕੋਲ ਕੋਈ ਨਹੀਂ ਆਇਆ ਇੱਕ ਥਾਣੇਦਾਰ ਜ਼ਰੂਰ ਖੜੇ ਸੀਗੇ ਰਾਉਂ ਵਾਲੇ ਇੰਸਪੈਕਟਰ ਉੱਤੇ ਉਹਨਾਂ ਨੂੰ ਅਸੀਂ ਕਿਹਾ ਵੀ ਆ ਮੈਂ ਕਿਹਾ ਜੀ ਬੱਸ ਜਾ ਲੈਣ ਦਿਓ ਉਹ ਕਹਿੰਦਾ ਨਹੀਂ ਵੀ ਕੁਝ ਨਹੀਂ ਜਾਣ ਦੇਣਾ ਕਾਰਾਂ ਬਸ ਸਿਰਫ ਕਾਰ ਹੀ ਜਾਊਗੀ ਕਾਰਾਂ ਜਾ ਰਹੀਆਂ ਨੇ। ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਰਿਪੋਰਟ। ਫ੍ਰੀ ਲੀਫ ਆਯੁਰਵੈਦਿਕ ਆਇਲ 125 ਬਿਮਾਰੀਆਂ ਦਾ ਸੰਪੂਰਨ ਇਲਾਜ ਜਿਵੇਂ ਗਠੀਆ ਸਰਵਾਈਕਲ ਮਾਈਗ੍ਰੇਨ ਅਤੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਦਰਦ ਕਿਉਂ ਨਾ ਹੁੰਦੀ ਹੋਵੇ ਇੱਥੋਂ ਤੱਕ ਕਿ ਬਲੌਕੇਜ ਦੇ ਨਾਲ ਬਣੀਆਂ ਕਈ ਬਿਮਾਰੀਆਂ ਦਾ ਇੱਕੋ ਇੱਕ ਇਲਾਜ ਹੈ ਫ੍ਰੀ ਰਿਲੀਫ ਆਯੁਰਵੈਦਿਕ ਆਇਲ ਯਾਨੀ ਕਿ 125 ਬਿਮਾਰੀਆਂ ਦਾ ਸੰਪੂਰਨ ਇਲਾਜ। ਫ੍ਰੀ ਰਿਲੀਫ ਵਿਜ਼ੀਲੈਕਸ ਵੇਟ ਲੂਸ ਮੋਟਾਪੇ ਤੋਂ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਵਜ਼ਨ ਘਟਾਓ ਤੇ ਖੁਸ਼ ਹੋ ਜਾਓ। ਫ੍ਰੀ ਰਿਲੀਫ ਪਾਵਰ ਮਰਦਾਨਾ ਕਮਜ਼ੋਰੀ ਨੂੰ ਖਤਮ ਕਰਦਾ ਹੈ ਤੇ ਨਰਕ ਭਰੀ ਜ਼ਿੰਦਗੀ ਵਿੱਚ ਲਿਆਉਂਦਾ ਹੈ ਰੌਣਕ। ਫ੍ਰੀ ਰਿਲੀਫ ਪਾਵਰ ਕਬਜ਼ ਤੋਂ ਪਰੇਸ਼ਾਨ ਹੋਣ ਦੀ ਹੁਣ ਜ਼ਰੂਰਤ ਨਹੀਂ ਹੈ ਕਬਜ਼ ਤੋਂ ਛੁਟਕਾਰਾ ਪਾਉਣ ਲਈ ਆ ਗਿਆ
ਕਬਜ਼ ਹਰ ਚੂਰਨ, ਕਬਜ਼ ਹਰ ਚੂਰਨ ਨੂੰ ਅਪਣਾਓ ਤੇ ਕਬਜ਼ ਤੋਂ ਛੁਟਕਾਰਾ ਪਾਓ। ਹੁਣ ਤੱਕ ਲੱਖਾਂ ਮਰੀਜ਼ ਲੈ ਚੁੱਕੇ ਨੇ ਫਾਇਦਾ। ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ 9478484087। ਨੰਬਰ ਇੱਕ ਵਾਰ ਫਿਰ ਤੁਸੀਂ ਨੋਟ ਕਰ ਸਕਦੇ ਹੋ 9478484087।